ਗੱਲ ਵੀ ਦੇਖੋ ਆਈਆ ਬਹਾਰਾਂ ਤੇ ਕੁਦਰਤ ਆਪਣੇ ਰੰਗ ਵੀ ਦਸਤੀ ਆਈਆ ਬਹਾਰਾਂ ਕੁਦਰਤ ਆਪਣੇ ਰੰਗ ਵੀ ਦਸਤੀ ਏ ਸੁੱਕੀਆਂ ਟਹਿਣੀਆਂ ਵਿੱਚੋਂ ਫੁੱਲ ਕੱਢ ਕੇ ਵੀ ਦਸਤੀ ਤੇ ਬੇਲ ਅੰਗੂਰੇ ਦੀ ਵਿਹੜੇ ਤੇ ਫਿਰ ਗਈ ਏ ਬੇਲ ਅੰਗੂਰੇ ਦੀ ਵਿਹੜੇ ਤੇ ਫਿਰ ਗਈ ਏ ਸਾਰੇ ਹਜ਼ਾਰੇ ਵਿੱਚ ਫੁੱਲ ਖੇਲੀ ਖੇਲ ਗਈ ਬਾਹਰ ਬਾਹਰ ਤੁਸਾਂ ਦਾ ਦਿਲ ਖੁਸ਼ ਹੋ ਸੀ ਇਲਾਕਾ ਸੋਹਣਾ ਸੀ ਅੱਖ ਖੂਬਸੂਰਤ ਹੋ ਸੀ ਚੁੱਚੀਆਂ ਅੱਖੀਆਂ ਵੀ ਜਿਹੜੀਆਂ ਨਾ ਬਾਰਾਂ ਮਹਿੜੀਆਂ ਵੱਡੀਆਂ ਹੋ ਜਾਂਦੀਆਂ ਨੇ ਯਕੀਨ ਕਰੋ ਅੱਛਾ ਤਮਾਮ ਮਖਲੂਕ ਇਨਸਾਨ ਹੀ ਨੀ ਜਿਹੜੇ ਜਾਨਵਰ ਹੋਣ ਜਿਹੜੇ ਪਰਿੰਦੇ ਨੇ ਇਹ ਸਾਰੇ ਪਖੇਰੂ ਸਾਰੇ ਖੁਸ਼ ਹੁੰਦੇ ਨੇ ਇਸ ਮੌਸਮ ਉੱਤੇ ਪਰ ਉਹ ਮਲਕ ਸਾਹਿਬ ਦੇ ਹਰ ਚੀਜ਼ਾਂ ਵਿੱਚ ਨਵੀਂ ਜਾਨ ਪੈਂਦੀ ਹੈ ਨਾ ਜਾਂਦੀ ਜਾਂਦੀ ਕਿਧਰ ਕਹਾਣੀ ਸ਼ਾਇਰੀ ਤੁਸਾਂ ਸੁਣਾ ਨਾ ਸ਼ਾਇਰੀ ਸੁਣਾਉਣ ਕੋਲੋਂ ਪਹਿਲੇ ਜਵਾਨੀ ਦਾ ਨਾਂ ਕਿਤੇ ਮੌਸੇ ਯਾਦ ਆ ਗਈ ਹਾਂ ਯਾਦੀ ਕਿ ਜਾਂਦੀ ਜਾਂਦੀ ਕਿਧਰ ਕਹਾਣੀ ਚਲੀ ਗਈ ਏ ਪਤਾ ਹੀ ਨੀ ਲੱਗਿਆ ਜਵਾਨੀ ਚਲੀ ਗਈ ਏ ਜਾਂਦੀ ਜਾਂਦੀ ਕਿਧਰ ਕਹਾਣੀ ਚਲੀ ਗਈ ਏ ਪਤਾ ਹੀ ਨੀ ਲੱਗਿਆ ਜਵਾਨੀ ਚਲੀ ਗਈ ਏ ਤੇ ਜਾਨੀ ਕੋਲੋਂ ਵੱਧ ਕੇ ਬੁੱਤਿਆਂ ਅੰਡਾਇਆ ਏ ਜਾਨੀ ਕੋਲੋਂ ਵੱਧ ਕੇ ਬੁੱਤਿਆਂ ਅੰਡਾਇਆ ਜਾਨੀ ਕੋਲੋਂ ਵੱਧ ਕੇ ਬੁੱਤਿਆਂ ਅੰਡਾਇਆ ਏ ਰੁਪਏ ਨਾਲ ਫਾਲਤੂ ਅਠਾਨੀ ਚਲੀ ਗਈ ਪਤਾ ਹੀ ਨਹੀਂ ਲੱਗਿਆ ਜਵਾਨੀ ਚਲੀ ਗਈ ਤੇ ਵਾਹ ਠੰਡਾ ਪਾਣੀ ਪੀਂਦੇ ਆ ਲਹੂ ਬਣ ਜਾਂਦਾ ਆ ਸੁੱਕੇ ਟੁਕੜੇ ਖਾਣੇ ਆ ਲਹੂ ਬਿਲਕੁਲ ਠੀਕ ਸੁੱਕੀ ਰੋਟੀ ਖਾਣੇ ਆ ਲਹੂ ਬਣ ਜਾਂਦਾ ਆ ਜ਼ਿੰਦਗੀ ਦੀ ਰੋਤੋ ਸਵਾਲੀ ਚਲੀ ਗਈ ਪਤਾ ਹੀ ਨਹੀਂ ਲੱਗਿਆ ਜਵਾਨੀ ਚਲੀ ਗਈ ਤੇ ਆਖਰੀ ਉਮਰਾਂ ਦੇ ਸੋਈਏ ਉਹ ਸਭ ਪੁੱਛ ਆਖਰੀ ਉਮਰਾਂ ਦੀ ਸੋਈਏ ਮੁਸੀਬਤਾਂ ਇੰਦਕੋ ਦਾ ਅਸਲ ਜਿਹੜੇ ਸੋਈਏ ਕਹਿੰਦੇ ਨੇ ਵਾਹ ਉਹ ਕਿਸੇ ਨੂੰ ਨਹੀਂ ਪਤਾ ਰੰਡੇ ਪੇ ਦੇ ਸੋਈਏ ਕੱਢਣੇ ਤੇ ਆਖਰੀ ਉਮਰਾਂ ਦੇ ਸੋਈਏ ਉਹ ਸਭ ਪੁੱਛ ਬੁਢੇਵੇਂ ਪੇ ਜਿਸ ਦੀ ਜਨਾਨੀ ਚਲੀ ਗਈ ਗੀ ਅੱਲਾ ਨਾ ਕਰੇ ਬੁਢੇਵੇਂ ਪੇ ਜਿਸ ਦੀ ਜਨਾਨੀ ਚਲੀ ਗਈ ਗੀ ਪਤਾ ਹੀ ਨੀ ਲੱਗਿਆ ਜਵਾਨੀ ਚਲੀ ਗਈ ਗੀ ਪਰ ਇੱਕ ਗੱਲ ਚੰਗੀ ਹੋਈ ਗਈ ਵਾ ਜਮੀਲ ਬਾਜ ਆ ਗਏ ਇੱਕ ਗੱਲ ਚੰਗੀ ਹੋਈ ਵਾ ਜਮੀਲ ਮੇਰਾ ਸੰਗੀ ਕਰਿਆ ਸੀ ਬੈਠਾ ਸਾਰੇ ਪੇਜ ਪੇ ਦੇਖਦੇ ਨੇ ਇੱਕ ਗੱਲ ਚੰਗੀ ਹੋਈ ਗਈ ਬਾਜ ਆ ਗਏ ਆ ਉਹ ਪਹਿਲੇ ਨੀ ਅੰਦਰੋਂ ਸ਼ੈਤਾਨੀ ਚਲੀ ਗਈ ਗੀ ਸ਼ਾਇਰੀ ਤੁਸੀਂ ਜਨਾਨੀ ਚਲੀ ਗਈ ਕੱਲ ਇੱਕ ਦੁਕਾਨਾਂ ਤੇ ਮੈਂ ਖਰਤੇ ਦਾ ਸੌਦਾ ਪਿਆ ਕੇ ਨਯਾ ਤੇ ਮੈਂ ਬਿਲਕੁਲ ਮੇਰਾ ਜਿਹੜਾ ਬਚਪਨ ਆ ਉਸ ਵਿੱਚ ਇੱਕ ਬੰਦਾ ਬਾਜ਼ਾਰੇ ਵੀ ਰੇੜੀ ਜਾਂਦੇ ਹੁੰਦੇ ਉਹਨਾਂ ਦੀ ਰੇੜੀ ਹੁੰਦੀ ਉਹ ਰੇੜੀ ਉਹਨਾਂ ਦੀ ਉੱਤੇ ਖਾਸ ਤੌਰ ਤੇ ਅਰਦਲ ਮਿਰਚਾਂ ਮਸਾਲੇ ਉਹ ਸਾਰੀ ਦੁਨੀਆ ਉਹਨਾਂ ਕੋਲੋਂ ਕਿੰਦੀ ਖਾਲਸ ਹੁੰਦੇ ਉਹ ਫਿਰ ਅਲੱਗ ਕੀਤਾ ਉਹਨਾਂ ਦੇ ਬੱਚੇ ਹੋਣਾ ਅੱਛੀ ਬੱਚੇ ਖਾਸੀ ਦੁਕਾਨ ਹੈ ਉਸ ਦੁਕਾਨਾਂ ਤੇ ਸੌਦਾ ਪੇ ਕਹਿੰਦੇ ਉਸ ਗੋਸ਼ਤ ਦੀ ਦੁਕਾਨ ਹੀ ਕਿਸਾਈ ਕੋਲ ਉਸ ਹੱਥ ਜਿਹੜਾ ਇਹ ਵੀ ਦੇ ਇਸ ਤਰ੍ਹਾਂ ਦੇ ਉੱਤੇ ਉਹ ਕੋਈ ਇਸ ਤਰ੍ਹਾਂ ਦੀ ਗੱਲ ਲੱਗ ਗਈ ਤੇ ਉਸ ਹੱਥ ਨੂੰ ਪਤਾ ਮੇਰੀ ਉਮਰ ਕਿਤਨੀ ਤੇ ਉਸ ਆਖਿਆ ਜੀ ਮਾਂ ਨਹੀਂ ਅੰਦਾਜ਼ਾ ਸੁਣਦੀ ਉਮਰ ਕਿਤਨੀ ਮੈਂ ਹਜ਼ਰਾ ਜਿਹਾ ਠਹਿਰੇ ਜੀ ਤੁਸੀਂ